ਸੋ ਤੁਹਾਨੂੰ ਪਤਾ ਵੀ ਪੜ੍ਹਾਈ ਇੱਕ ਐਸੀ ਚੀਜ਼ ਹੈ ਦੁਨੀਆ ਦੇ ਵਿੱਚ, ਕਈ ਬੰਦੇ ਪੜ੍ਹਾਈ ਤੋਂ ਵਾਂਝੇ ਰਹਿ ਜਾਂਦੇ ਨੇ। ਇੱਕ ਬੰਦਾ ਮੈਨੂੰ ਪੁੱਛਣ ਲੱਗਿਆ, ਕਹਿੰਦਾ ਦੀਪ ਜੀ ਗੱਲ ਇਹ ਹੈ ਵੀ ਪੜ੍ਹੇ ਲਿਖੇ ਔਰ ਅਨਪੜ੍ਹ ਦੇ ਵਿੱਚ ਫਰਕ ਕੀ ਹੁੰਦਾ ਹੈ। ਮੈਂ ਕਿਹਾ ਜੀ ਗੱਲ ਇਹ ਹੈ ਵੀ ਜਿਹੜਾ ਪੜ੍ਹਿਆ ਲਿਖਿਆ ਬੰਦਾ ਹੈ ਜਦੋਂ ਗੱਲ ਕਰੀਏ ਉਹ ਕਹਿੰਦਾ ਹਾਂਜੀ, ਅਤੇ ਜਿਹੜਾ ਅਨਪੜ੍ਹ ਹੁੰਦਾ ਹੈ ਉਹ ਆਹੋ ਕਹਿ ਦਿੰਦਾ। ਮੈਂ ਕਿਹਾ ਜੀ ਤੁਸੀਂ ਪੜ੍ਹੇ ਲਿਖੇ ਹੋ, ਕਹਿੰਦਾ ਆਹੋ। ਸੋ ਗੱਲ ਇੱਥੇ ਬਸ ਨਹੀਂ, ਸਕੂਲ ਦੀਆਂ ਗੱਲਾਂ, ਬਚਪਨ ਦੀਆਂ ਸ਼ਰਾਰਤਾਂ। ਮੈਨੂੰ ਯਾਦ ਆ ਗਿਆ ਵੀ ਇੱਕ ਸਕੂਲ ਦੇ ਵਿੱਚ ਕਲਾਸ ਦੇ ਵਿੱਚ ਦੋ ਵਿਦਿਆਰਥੀ ਸੀਗੇ, ਅਤੇ ਇੱਕ ਦਾ ਨਾਂ ਸੀ ਅਮਰੀਕ ਸਿੰਘ, ਇੱਕ ਦਾ ਨਾਂ ਸੀ ਹੁਸ਼ਿਆਰ ਸਿੰਘ। ਉਹ ਦੋਨੇ ਜਾਣੇ ਬੜੇ ਮਿੱਤਰ ਸੀ, ਪਰ ਸੀਗੇ ਦੋਨੇ ਨਲਾਇਕ, ਰੱਜ ਕੇ ਸਖਤ ਨਲਾਇਕ। ਅਤੇ ਹੈਡਮਾਸਟਰ ਨੂੰ ਬੜਾ ਫਿਕਰ ਰਹਿੰਦਾ ਸੀ ਵੀ ਗੱਲ ਕੀ ਬਣੂ ਇਹਨਾਂ ਦੀ। ਲਓ ਜੀ, ਇੱਕ ਦਿਨ ਇੰਸਪੈਕਸ਼ਨ ਜਦੋਂ ਹੋਣ ਲੱਗੀ, ਇੰਸਪੈਕਟਰ ਨੇ ਆਉਣਾ ਸੀ। ਹੈਡਮਾਸਟਰ ਨੂੰ ਇੱਕ ਦਿਨ ਪਹਿਲੇ ਵਕਤ ਪਿਆ ਵੀ ਜੇ ਅਮਰੀਕ ਸਿੰਘ ਅਤੇ ਹੁਸ਼ਿਆਰ ਸਿੰਘ ਕਲਾਸ ਵਿੱਚ ਆ ਗਏ ਸਾਡਾ ਪੱਠਾ ਬਹਿ ਜੂ ਸਕੂਲ ਦਾ। ਲਓ ਜੀ, ਉਹ ਦਿਨ ਆ ਗਿਆ ਅਤੇ ਹੈਡਮਾਸਟਰ ਨੇ ਸੋਚਿਆ ਵੀ ਇਹਨਾਂ ਦੋਨਾਂ ਨੂੰ ਇਹ ਕਹਿ ਦਿੱਤਾ ਜਾਵੇ ਵੀ ਤੁਸੀਂ ਕੱਲ੍ਹ ਸਕੂਲ ਨਹੀਂ ਆਉਣਾ। ਉਹਨੇ ਬੁਲਾਇਆ, ਕਹਿੰਦਾ ਉਹ ਰਿਹਾ ਹੋਏ ਅਮਰੀਕਾ, ਅਤੇ ਨਾਲ ਹੁਸ਼ਿਆਰ ਸਿੰਘ ਨੂੰ ਬੁਲਾਇਆ, ਕਹਿੰਦਾ ਗੱਲ ਹੈ ਵੀ ਤੁਸੀਂ ਦੋਨਾਂ ਨੇ ਕੱਲ੍ਹ ਸਕੂਲ ਨਹੀਂ ਆਉਣਾ। ਕਹਿੰਦੇ ਚੰਗਾ ਜੀ। ਲਓ ਜੀ, ਸਕੂਲ ਲੱਗ ਗਿਆ, ਇੰਸਪੈਕਟਰ ਦੇ ਆਉਣ ਦਾ ਵਕਤ ਹੋ ਗਿਆ, ਪਰ ਹੁਸ਼ਿਆਰ ਸਿੰਘ ਅਤੇ ਅਮਰੀਕ ਸਿੰਘ ਉਹਨਾਂ ਨੇ ਵੀ ਕੰਮ ਆਪਣਾ ਆਪ ਸੈੱਟ ਕੀਤਾ ਹੋਇਆ ਸੀ। ਦੋਨੇ ਸਕੂਲ 'ਚ ਪਹੁੰਚ ਗਏ ਮਗਰਲੇ ਪਾਸੇ, ਅਤੇ ਉਹ ਦੋਨੇ ਜਾਣੇ ਖੁਸਰ ਫੁਸਰ ਕਰ ਰਹੇ ਨੇ। ਉਹ ਕਹਿੰਦਾ ਅਮਰੀਕ ਸਿੰਘ ਕਹਿੰਦਾ ਹੁਸ਼ਿਆਰ, ਗੱਲ ਇਹ ਹੈ ਯਾਰ ਤੂੰ ਜਾ ਕੇ ਤਾਂ ਬੈਠ ਕਲਾਸ 'ਚ, ਹੈਡਮਾਸਟਰ ਤੈਨੂੰ ਖਾਣ ਤਾਂ ਨਹੀਂ ਲੱਗਿਆ। ਉਹ ਕਹਿੰਦਾ ਲੈ ਐਸੀ ਕੀ ਗੱਲ ਆ, ਮੈਂ ਜਾਣਾ ਤੂੰ ਇੱਥੇ ਟੱਟੀਆਂ 'ਚ ਲੁਕ ਜਾ। ਲਓ ਜੀ, ਗੱਲ ਇਹ ਹੈ ਵੀ ਤੁਹਾਨੂੰ ਪਤਾ ਬਚਪਨ ਦੀਆਂ ਸ਼ਰਾਰਤਾਂ ਹੁੰਦੀਆਂ, ਅਤੇ ਉਹ ਜਾ ਕੇ ਕਲਾਸ 'ਚ ਬੈਠ ਗਿਆ। ਜਦੋਂ ਇੰਸਪੈਕਟਰ ਆਇਆ ਅਤੇ ਹੈਡਮਾਸਟਰ ਦੀ ਨਜ਼ਰ ਪਈ ਵੀ ਇਹ ਹੁਸ਼ਿਆਰ ਸਿੰਘ ਕਲਾਸ 'ਚ ਆ ਗਿਆ, ਉਹਨੂੰ ਬੜਾ ਫਿਕਰ ਲੱਗਿਆ। ਕਲਾਸ ਸਟੈਂਡ, ਜੈ ਹਿੰਦ ਵਗੈਰਾ ਵਗੈਰਾ ਹੋਈ, ਅਤੇ ਇੰਸਪੈਕਟਰ ਨੇ ਆਉਂਦੇ ਨੇ ਪੁੱਛਿਆ ਤੁਹਾਡੇ ਸਾਰਿਆਂ 'ਚ ਹੁਸ਼ਿਆਰ ਕੌਣ ਹੈ? ਲਓ ਜੀ, ਹੁਸ਼ਿਆਰ ਸਿੰਘ ਨੇ ਹੱਥ ਖੜਾ ਕਰਤਾ, ਕਿਉਂਕਿ ਉਹਦਾ ਨਾਂ ਸੀ ਹੁਸ਼ਿਆਰ ਸਿੰਘ। ਉਹ ਕਹਿੰਦਾ ਵਾਹ ਬਈ ਵਾਹ, ਕਹਿੰਦਾ ਉਰੇ ਆ ਬਈ, ਹੁਸ਼ਿਆਰ ਤਾਂ ਤੂੰ ਹੈ ਵੀ ਅਮਰੀਕਾ ਕਿੱਥੇ? ਕਹਿੰਦਾ ਲਓ ਜੀ, ਉਹ ਤਾਂ ਟੱਟੀਆਂ 'ਚ।